ਸਤਿ ਸ੍ਰੀ ਅਕਾਲ ਜੀ ਦੋਸਤੋ, ਤੁਹਾਡਾ ਆਪਣਾ ਰੰਗ ਪੰਜਾਬੀ ਕਵਿਸ਼ਰੀ ਜਥਾ ਇੱਕ ਵਾਰ ਫੇਰ ਲੈ ਕੇ ਹਾਜ਼ਰ ਹੋਇਆ ਜੀ। ਕਵਿਤਾ ਪਰਾਲੀ 2 ਜਿਸ ਨੂੰ ਲਿਖਿਆ ਹੈ ਕੈਰੋਮਾਨ ਲਾਲਬਾਈ ਨੇ, ਤੇ ਕਵਿਤਾ ਸਮਰਪਿਤ ਹੈ ਜੀ ਸਾਡੀ ਇਹ ਬਹੁਤ ਹੀ ਸਤਿਕਾਰਯੋਗ ਬਾਪੂ ਨਛੱਤਰ ਸਿੰਘ ਜੀ, ਨੰਬਰਦਾਰ ਲਾਲਬਾਈ। ਸੋ ਕੀ ਲਿਖਿਆ ਕੈਰੋਮਾਨ ਲਾਲਬਾਈ ਨੇ, ਸੁਣਿਓ ਜਰਾ। ਕਿੱਧਰ ਜਾਵੇ ਜੱਟ ਮਿਹਨਤੀ, ਕਰਦਾ ਤੁਹਾਨੂੰ ਇੱਕ ਬੇਨਤੀ। ਕਿੱਧਰ ਜਾਵੇ ਜੱਟ ਮਿਹਨਤੀ, ਕਰਦਾ ਤੁਹਾਨੂੰ ਇੱਕ ਬੇਨਤੀ। ਅੱਗੇ ਭਾਵੇਂ 50 ਵੇਚ ਦਿਓ, ਸਾਥੋਂ ਚੁੱਕ ਲੋ 40 ਨੂੰ। ਜਾਂ ਤਾਂ ਝੋਨੇ ਵਾਂਗ ਖਰੀਦੋ, ਉਹ ਨਹੀਂ ਲਾਵਾਂਗੇ ਅੱਗ ਪਰਾਲੀ ਨੂੰ। ਜਾਂ ਤਾਂ ਝੋਨੇ ਵਾਂਗ ਖਰੀਦੋ, ਉਹ ਨਹੀਂ ਲਾਵਾਂਗੇ ਅੱਗ ਪਰਾਲੀ ਨੂੰ। ਕਿੱਥੋਂ ਕਰੀਏ ਖਰਚੇ ਪੂਰੇ, ਲੇਬਰ ਡੀਜ਼ਲ ਘੁੰਮਣ ਮੂਰੇ। ਠੇਕੇ ਵਾਲਾ ਮਾਰੇ ਗੇੜੇ, ਕਿਸ਼ਤਾਂ ਦੇਣੀਆਂ ਪਾਲੀ ਨੂੰ। ਜਾਂ ਤਾਂ ਝੋਨੇ ਵਾਂਗ ਖਰੀਦੋ, ਉਹ ਨਹੀਂ ਲਾਵਾਂਗੇ ਅੱਗ ਪਰਾਲੀ ਨੂੰ। ਜਾਂ ਤਾਂ ਝੋਨੇ ਵਾਂਗ ਖਰੀਦੋ, ਉਹ ਨਹੀਂ ਲਾਵਾਂਗੇ ਅੱਗ ਪਰਾਲੀ ਨੂੰ। ਜਿਨਸਾਂ ਦੇ ਪਾ ਕਿੱਥੇ ਹੀ ਖੜ ਗਏ, ਇਸ ਪਰੇ ਅਸਮਾਨੀ ਚੜ ਗਏ। ਕੋਈ ਦਵਾਈ ਮਾਰ ਸਕੇ ਨਾ, ਡਾਂਗ ਵਰਗੀ ਸੁੰਡੀ ਕਾਲੀ ਨੂੰ। ਜਾਂ ਤਾਂ ਝੋਨੇ ਵਾਂਗ ਖਰੀਦੋ, ਉਹ ਨਹੀਂ ਲਾਵਾਂਗੇ ਅੱਗ ਪਰਾਲੀ ਨੂੰ। ਜਾਂ ਤਾਂ ਝੋਨੇ ਵਾਂਗ ਖਰੀਦੋ, ਉਹ ਨਹੀਂ ਲਾਵਾਂਗੇ ਅੱਗ ਪਰਾਲੀ ਨੂੰ। ਕਿੱਥੋਂ ਮਹਿੰਗੇ ਸੰਦ ਲਿਆਈਏ, ਪੈਸਾ ਹੈ ਨੀ ਕਿੱਥੇ ਜਾਈਏ। ਕਿੱਦਾਂ ਆਪਣਾ ਪੇਟ ਪਾਲਦਾ, ਪੁੱਛ ਵੇਖ ਲੋ ਹਾਲੀ ਨੂੰ। ਜਾਂ ਤਾਂ ਝੋਨੇ ਵਾਂਗ ਖਰੀਦੋ, ਉਹ ਨਹੀਂ ਲਾਵਾਂਗੇ ਅੱਗ ਪਰਾਲੀ ਨੂੰ। ਜਾਂ ਤਾਂ ਝੋਨੇ ਵਾਂਗ ਖਰੀਦੋ, ਉਹ ਨਹੀਂ ਲਾਵਾਂਗੇ ਅੱਗ ਪਰਾਲੀ ਨੂੰ। ਉਹ ਬਿਪਤਾ ਦੇ ਵਿੱਚ ਜੱਟ ਵਿਚਾਰਾ, ਹੋਰ ਨਾ ਕਰ ਲੈ ਕਿਧਰੇ ਕਾਰਾ। ਕਰਜੇ ਵਾਲੀ ਰੋਜ ਡੋਬਦੀ, ਅੱਟ ਦਿਓ ਉਸ ਖਾਲੀ ਨੂੰ। ਜਾਂ ਤਾਂ ਝੋਨੇ ਵਾਂਗ ਖਰੀਦੋ, ਉਹ ਨਹੀਂ ਲਾਵਾਂਗੇ ਅੱਗ ਪਰਾਲੀ ਨੂੰ। ਜਾਂ ਤਾਂ ਝੋਨੇ ਵਾਂਗ ਖਰੀਦੋ, ਉਹ ਨਹੀਂ ਲਾਵਾਂਗੇ ਅੱਗ ਪਰਾਲੀ ਨੂੰ। ਉਹ ਜੱਟ ਜਿੱਡੀ ਕੋ ਯੂਨੀਅਨ ਹੈ ਨੀ, ਖਬਰ ਪਊਗੀ ਸਭ ਨੂੰ ਲੈਣੀ। ਪੈਰ ਵਿਰੋਧ ਮਕਾ ਕੇ ਤੁਰ ਤੋਂ, ਭੁੱਲ ਜੋ ਕੱਢੀ ਗਾਲੀ ਨੂੰ। ਜਾਂ ਤਾਂ ਝੋਨੇ ਵਾਂਗ ਖਰੀਦੋ, ਉਹ ਨਹੀਂ ਲਾਵਾਂਗੇ ਅੱਗ ਪਰਾਲੀ ਨੂੰ। ਜਾਂ ਤਾਂ ਝੋਨੇ ਵਾਂਗ ਖਰੀਦੋ, ਉਹ ਨਹੀਂ ਲਾਵਾਂਗੇ ਅੱਗ ਪਰਾਲੀ ਨੂੰ। ਉਹ ਕਿੱਥੇ ਤੁਰ ਗਿਆ ਨੰਬਰਦਾਰਾ, ਤੈਨੂੰ ਝੁਰਦਾ ਹੈ ਪਿੰਡ ਸਾਰਾ। ਸਾਨੂੰ ਸੀ ਤੇਰੀ ਲੋੜ ਬਥੇਰੀ, ਪਰ ਰੱਬ ਵਰਤ ਗਿਆ ਕਾਲੀ ਨੂੰ। ਜਾਂ ਤਾਂ ਝੋਨੇ ਵਾਂਗ ਖਰੀਦੋ, ਉਹ ਨਹੀਂ ਲਾਵਾਂਗੇ ਅੱਗ ਪਰਾਲੀ ਨੂੰ। ਜਾਂ ਤਾਂ ਝੋਨੇ ਵਾਂਗ ਖਰੀਦੋ, ਉਹ ਨਹੀਂ ਲਾਵਾਂਗੇ ਅੱਗ ਪਰਾਲੀ ਨੂੰ। ਲਵਈ ਵਾਲਾ ਖਰੀਆਂ ਕਹਿੰਦਾ, ਮਕਾਨ ਘਰੋਂ ਦਾ ਅਧੂਰਾ ਰਹਿੰਦਾ। ਨਾ ਕੋਠੇ ਨੂੰ ਚੜੀਆਂ ਪੌੜੀਆਂ, ਬੰਨ ਨਾ ਸਕਿਆ ਜਾਲੀ ਨੂੰ। ਜਾਂ ਤਾਂ ਝੋਨੇ ਵਾਂਗ ਖਰੀਦੋ, ਉਹ ਨਹੀਂ ਲਾਵਾਂਗੇ ਅੱਗ ਪਰਾਲੀ ਨੂੰ। ਜਾਂ ਤਾਂ ਝੋਨੇ ਵਾਂਗ ਖਰੀਦੋ, ਉਹ ਨਹੀਂ ਲਾਵਾਂਗੇ ਅੱਗ ਪਰਾਲੀ ਨੂੰ। ਨਹੀਂ ਤਾਂ ਲਾਵਾਂਗੇ ਅੱਗ ਪਰਾਲੀ ਨੂੰ, ਹੋ ਲਾਵਾਂਗੇ ਅੱਗ ਪਰਾਲੀ ਨੂੰ। ਸਤਿ ਸ਼੍ਰੀ ਅਕਾਲ ਜੀ।